हाँ जी भी जी, सारे सत श्रीकाल जी। संदीप डेयरी फार्म तुहाडा बहुत बहुत वेलकम है जी। आज दी वीडियो में जिहड़ा हैगी आ पिंड बुरज नथुके जी, जिला तरन तारण पैंदा, तहसील पट्टी पैंदी है जी। इन्हें वीरों ने पहले जो वीडियो बना लगे जी, आपां कुछ पशु सेल है जी। हुण बाई जी ने गलबात करांगे जी, की प्राइस ते की मिलक कौड़ा। उस तो बाद वीर जी रिक्वेस्ट करा तुहानूं कि जिहड़े वीर पहले वीडियो वेख रहे आ, उन्होंने वीरों नूं रिक्वेस्ट है कि अपने चैनल नूं सबसक्राइब करन जी, ਅਤੇ ਘੰਟੇ ਬਣ ਜੂ ਦੁਬਾਨ ਤਾਂ ਕਿ ਤੁਹਾਨੂੰ ਵੀਡੀਓ ਆ ਸਕੇ ਜੀ। ਇੱਕ ਹੋਰ ਰਿਕੁਐਸਟ ਆ, ਇੱਥੇ ਆਓ ਜੀ, ਦੋ ਟਾਈਮ ਚੁਆਈ ਕਰੋ, ਆਦੀ ਪਾਸ ਕਰੋ, ਪੂਰੀ ਤਸੱਲੀ ਪਸ਼ੂ ਖਰੀਦੋ। ਹੁਣ ਬਾਈ ਜੀ ਨੇ ਗੱਲਬਾਤ ਕਰਦੇ ਜੀ ਹੁਣ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਵੀਰ ਜੀ। ਵੀਰ ਜੀ ਪਹਿਲੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਜੀ। ਸਾਡਾ ਵੀਰ ਜੀ ਬਹੁਤ ਸਵਾਗਤ ਹੈ। ਅਤੇ ਵੀਰ ਜੀ ਵਪਾਰ ਕਰਦੇ ਜੀ ਆਪਾਂ। ਹਾਂਜੀ। ਅਤੇ ਕਿੰਨੇ ਟਾਈਮ ਹੋ ਗਏ ਵੀਰ ਜੀ ਕਰਦੇ ਨੂੰ? 15-16 ਸਾਲ ਹੋ ਗਏ। 15-16 ਸਾਲ ਹੋ ਗਏ ਜੀ। ਹਾਂਜੀ। ਮੱਝਾਂ ਗਾਈਆਂ ਦੋਵਾਂ ਦਾ ਜੀ? ਹਾਂਜੀ। ਕੀ ਕਰੇ ਮੱਝਾਂ ਦਾ ਜੀ? ਨਹੀਂ, ਗਾਈਆਂ ਦਾ ਜੀ। ਗਾਈਆਂ ਦਾ। ਤੇ ਅੱਜ ਵੀਰ ਜੀ ਫਿਰ ਪਸ਼ੂ ਕਿੰਨੇ ਸੇਲ ਹੈ ਜੀ ਆਪਣੇ ਕੋਲ? 4 ਪਸ਼ੂ ਹੈ, 3 ਮੱਝਾਂ ਸੂਈਆਂ, ਇੱਕ ਗੱਭਣ ਹੈ ਜੀ। ਠੀਕ ਹੈ। ਜਿਹੜੀ ਖਰੀਦਦਾਰੀ ਲੋਕਲ ਹੀ ਹੈ ਜੀ ਆਪਣੀ? ਹਾਂਜੀ। ਕੋਈ ਹਰਿਆਣਾ ਰਾਸਤਾ ਨਹੀਂ ਜਾਂਦਾ? ਨਹੀਂ ਨਹੀਂ, ਇੱਥੋਂ ਹੀ ਖਰੀਦ, ਇੱਥੋਂ ਦੀ। ਚਲੋ ਐਡਰੈਸ ਬੋਲੋ ਬਾਈ ਜੀ ਆਪਣਾ। ਇਹ ਪਿੰਡ ਬੁਰਜ ਨੱਥੂਗੇ। ਹਾਂਜੀ। ਜ਼ਿਲ੍ਹਾ ਤਰਨ ਤਾਰਨ, ਤਹਿਸੀਲ ਪੱਟੀ ਜੀ। ਨਾਮ ਤੇ ਫੋਨ ਨੰਬਰ ਜੀ? ਨਾਮ ਮੇਰਾ ਹੈਗਾ ਹੈਪੀ। ਹਾਂਜੀ। ਫੋਨ ਨੰਬਰ 81-63-7372। ਇੱਕ ਵਾਰੀ ਫਿਰ ਬੋਲੋ ਜੀ। 6-55-33-237। ਪਹਿਲਾਂ ਇੱਕ ਵਾਰੀ ਫਿਰ ਬੋਲੋ, ਇੱਕ ਵਾਰੀ। 81-63-7372। ਠੀਕ ਹੈ, ਹੁਣ ਦੂਜਾ ਬੋਲੋ। 94-51-33-237। ਦੋ ਨੰਬਰ ਵਟਸਐਪ ਚੱਲਦਾ ਜੀ? ਨਹੀਂ, ਇਹੜਾ 94 ਵਾਲਾ ਇੱਥੇ ਨਹੀਂ ਚੱਲਦਾ ਜੀ, ਪਹਿਲੇ ਨੰਬਰ ਚੱਲਦਾ ਵਾ। ਹਾਂਜੀ, ਠੀਕ ਹੈ। ਉੱਥੇ ਫੋਨ ਵੀ ਆਉਂਦਾ ਜੀ? ਆਉਂਦੇ ਆ। ਇਹਦੇ ਉੱਤੇ ਦੱਸੋ ਪਹਿਲਾਂ, ਇਹ ਕਿਹੜਾ ਸੂਆ ਵੀਰ ਜੀ? ਇਹ ਦੂਜੇ ਸੂਏ ਸੂਈ ਵੀਰ ਜੀ। ਦੂਜਾ ਸੂਆ ਸੂਈ ਆ? ਹਾਂਜੀ। ਇਸ ਟਾਈਮ ਸੂਈ ਨੂੰ ਕਿੰਨਾ ਟਾਈਮ ਹੋ ਗਿਆ ਜੀ? ਇਹਨੂੰ ਵੀ ਜੀ 10 ਦਿਨ ਹੋ ਗਿਆ ਜੀ। 10 ਦਿਨ ਹੋ ਗਿਆ ਤੇ ਵੀਰ ਜੀ ਦੁੱਧ ਇਸ ਟਾਈਮ ਤਿਆਰ ਕਿੰਨਾ ਜੀ? ਇਸ ਵੇਲੇ 8 ਕਿਲੋ ਦੁੱਧ। 8 ਕਿਲੋ ਦੁੱਧ ਤਿਆਰ ਹੈ। ਖੋਲੋ ਵੀਰ ਜੀ ਫਿਰ ਇਹਨੂੰ। ਤੇ ਪਿੱਛੇ ਬੱਚਾ ਕੀ ਆ ਗਿਆ ਜੀ? ਕੱਟੀ ਆ ਜੀ। ਕੱਟੀ ਆ ਗਈ ਨੀਲੀ ਦੇ, ਮੈਂ ਵੀ ਬੜੀ ਸੋਹਣੀ ਆ ਜੀ, ਨੀਲੀ ਵਿੱਚ ਆ ਗਈ। ਆ ਦੇਖੋ ਥਾਂ ਦੀ ਬਣਾਵਟ ਦੇਖੋ। ਤੇ ਵੀਰ ਜੀ ਚੁਆਈ ਚ ਕਿਵੇਂ ਜੀ? ਚੁਆਈ ਬਹੁਤ ਸੋਹਣੀ। ਵੀਰ ਜੀ ਜੇ ਕਿਸੇ ਚੀਜ਼ ਦਾ ਕੋਈ ਨੁਕਸ ਹੈ ਦੱਸ ਦੇਗੇ? ਨਹੀਂ ਨਹੀਂ, ਕੋਈ ਨੁਕਸ ਨਹੀਂ ਜੀ। ਲੈ ਜੀ, ਲੈ ਜੀ। ਮੋਟਲ ਪਾ बस लिया लिया। ठीक है। तो वीर जी फिर इनकी कीमत जी? ਇਹਦੀ 52000 ਰੁਪਏ। 52000 ਰੁਪਏ ਕੀਮਤ ਆ, ਬਾਕੀ ਮੌਕੇ ਥੋੜਾ ਬਹੁਤਾ ਕੋਈ ਮੰਨਦਾ ਨਹੀਂ। 2000 ਰੁਪਏ ਮੰਨਦਾ। ਆ ਜਾਓ, ਕਿੰਨੇ ਕਰ ਦੋਗੇ ਜੀ? 2000। 2000, 50000 ਦੇ ਦੋਗੇ? ਹਾਂਜੀ। ਆ ਜਾਓ ਇਧਰ ਆ। ਇਹਦੇ ਬਾਰੇ ਦੱਸੋ ਜੀ। ਇਹ ਵੀ ਜੀ 2 ਮਹੀਨੇ ਦੀ ਮੈਂ ਸੂਈ ਆ ਜੀ। ਅੱਛਾ ਜੀ। 10 ਕਿਲੋ ਦੁੱਧ ਕੰਡੇ ਵਾਲਾ ਤਿਆਰ ਆ ਸਰ। 10 ਕਿਲੋ ਕੰਡੇ ਵਾਲਾ ਤਿਆਰ ਆ। ਇਹ ਵੀ ਨੀਲੀ ਵਿਚ ਆ ਕੇ ਨਾ। ਇਹ ਵੀ ਖੋਲੋ ਜੀ। ਤੇ ਬੱਚਾ ਮਗਰ ਕੀ ਆ ਕੇ ਜਾਂਦੇ? ਬੱਚਾ ਕੱਟੀ ਆ ਜੀ ਮੈਂ। ਕੱਟੀ, ਇਹ ਵੀ ਖੋਲੋ ਜੀ। ਤੇ ਵੀ ਜੀ ਆ ਦੇਖੋ, ਇਹ ਵੀ ਨੀਲੀ ਚ ਆ ਗਈ ਮੱਝ, ਬਾਕੀ ਥਾਂ ਲੈ ਵੇਂਦਾ ਵੀ ਬਹੁਤ ਸੋਹਣਾ। ਆ ਦੇਖੋ, ਖੋਲੋ ਜੀ। ਚੋਈ ਜੋ ਠੀਕ ਹੈ ਬਿਲਕੁਲ। ਬਸ ਲਿਆਓ ਜੀ, ਲਿਆਓ। ਲੈ ਚਲੋ ਜੀ। ਚੁਆਈ ਜੋ ਸਹੀ ਨਿਕਲੀ ਬਿਲਕੁਲ। ਸੂਆ ਵੀਰ ਜੀ, ਇਹ ਸੂਆ ਦੂਜਾ ਜੀ? ਕਿੰਨੇ ਖਰੂ ਦੁੱਧ? ਇਹ 14 ਕਿਲੋ ਕਰੂ। ਇਹ ਵੀ ਖੋਲੋ ਜੀ। ਤੇ ਜੇਰ ਜੂਰ ਬਿਲਕੁਲ ਸਾਫ਼ ਹੋ ਗਈ? ਬਿਲਕੁਲ ਜੀ। ਠੀਕ ਹੈ, ਲੈ ਚਲੋ ਜੀ। ਲਿਆਓ ਜੀ, ਲਿਆਓ।
ਬੱਚਾ ਮਗਰ ਕੀ ਆ ਗਏ ਜੀ ਇਹਦੇ ਮਗਰ ਵੀ ਕੱਟੀ ਹੈ ਤੇ ਵੀਰ ਜੀ ਫਿਰ ਇਹਦੀ ਕੀਮਤ ਸਹੀ बाल्टी ले आज माड़ा जा लाड़ो बाल्टी चवाई जी ठीक है बिल्कुल जी हाँ जी बस चलो बस ठीक है जी ठीक बस ठीक है बस आ पशु अपने को चलो भी जी आ पशु वीरों को जी तो फिर भी आ दी आओ उ दो टाइम जी चवाई जरूर करके लेके जाओ कि नहीं सही भाई जी सही आज पूरी तसली करके लेके जाओ हाँ जी हाँ बिल्कुल जी अपना चलो भी जी फिर नंबर अपना फिर बोल दो नंबर 8163 9453 पहले नंबर व्हाट्सएप चलता जी हाँ जी चलो जिस तरह की गलबात कर ले ठीक है जी सत श्री अकाल।